ਸਤਿ ਸ਼੍ਰੀ ਅਕਾਲ ਫਰੈਂਡਸ, ਅੱਜ ਤੁਹਾਡਾ ਸਾਡੇ ਚੈਨਲ ਪੰਜਾਬੀ ਸਵਾਦ ਕੁਕਿੰਗ ਦੇ ਵਿੱਚ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਗੋਭੀ ਤੇ ਗਾਜਰ ਦੇ ਖੱਟੇ ਮਿੱਠੇ ਅਚਾਰ ਦੀ ਰੈਸਪੀ ਲੈ ਕੇ ਆਏ ਹਾਂ। ਇਹ ਅਚਾਰ ਹੈ ਜਿਹੜਾ ਇੰਨਾ ਜ਼ਿਆਦਾ ਟੇਸਟੀ ਬਣਦਾ ਵੀ ਤੁਸੀਂ ਇਸ ਨੂੰ ਰੋਟੀ ਤੋਂ ਬਿਨਾਂ ਖਾਣਾ ਵੀ ਪਸੰਦ ਕਰੋਗੇ। ਇਹ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਉਂਦਾ ਕਿਉਂਕਿ ਇਹ ਅਚਾਰ ਹੈ ਜਿਹੜਾ ਉਹ ਖੱਟਾ ਮਿੱਠਾ ਹੁੰਦਾ ਹੈਗਾ ਤੇ ਤੁਸੀਂ ਇਸ ਨੂੰ ਰੋਟੀ ਨਾਲ, ਪੂਰੀ ਨਾਲ, ਪਰਾਂਠੇ ਨਾਲ ਕਿਸੇ ਵੀ ਤਰੀਕੇ ਨਾਲ ਖਾ ਸਕਦੇ ਹੋ। ਇਹ ਅਚਾਰ ਹੈ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਬਣਦਾ ਹੈਗਾ। ਪਰ ਸਾਡੀ ਵੀਡੀਓ ਦੇਖਣ ਤੋਂ ਪਹਿਲਾਂ ਤੁਹਾਨੂੰ ਜੋ ਨੀਚੇ ਰੈੱਡ ਕਲਰ ਦਾ ਬਟਨ ਦਿਖਾਈ ਦੇ ਰਿਹਾ ਉਸ ਉੱਪਰ ਕਲਿੱਕ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਵਾਲਾ ਬਟਨ ਵੀ ਜ਼ਰੂਰ ਦਬਾ ਦਿਆ ਕਰੋ ਤਾਂ ਜੋ ਅਸੀਂ ਜੋ ਵੀ ਨਵੀਂ ਰੈਸਪੀ ਲੈ ਕੇ ਆਈਏ ਉਹ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਗੋਭੀ ਤੇ ਗਾਜਰ ਦਾ ਅਚਾਰ ਬਣਾਵਾਂਗੇ। ਉਹਦੇ ਲਈ ਅਸੀਂ ਅੱਧਾ ਕਿਲੋ ਗੋਭੀ ਲਈ ਹੈ ਤੇ ਅੱਧਾ ਕਿਲੋ ਗਾਜਰ ਲਈ ਹੈ। ਸਭ ਤੋਂ ਪਹਿਲਾਂ ਅਸੀਂ ਗੋਭੀ ਨੂੰ ਇਸ ਤਰ੍ਹਾਂ ਮੋٹے-ਮੋٹے ਪੀਸੇ ਦੇ ਵਿੱਚ ਕੱਟ ਲਿਆ ਤੇ ਗਾਜਰ ਨੂੰ ਲੰਬੇ-ਲੰਬੇ ਪੀਸੇ ਦੇ ਵਿੱਚ ਕੱਟ ਲਿਆ। ਇਹ ਅਚਾਰ ਹੈ ਜਿਹੜਾ ਅਸੀਂ ਖੱਟਾ ਮਿੱਠਾ ਬਣਾਵਾਂਗੇ ਤੇ ਇਹ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਹੁੰਦਾ। ਤੁਸੀਂ ਇਸ ਨੂੰ ਪੂਰੀ, ਰੋਟੀ, ਪਰਾਂਠਾ ਕਿਸੇ ਵੀ ਤਰੀਕੇ ਨਾਲ ਖਾ ਸਕਦੇ ਹੋਗੇ। ਇਹ ਅਚਾਰ ਹੈ ਬਹੁਤ ਵਧੀਆ ਬਣਦਾ ਹੈ। ਸਭ ਤੋਂ ਪਹਿਲਾਂ ਅਸੀਂ ਗਾਜਰ ਤੇ ਗੋਭੀ ਕੱਟ ਕੇ ਰੱਖੀ ਹੈ ਇਹਨੂੰ ਪਾਣੀ ਦੇ ਵਿੱਚ ਥੋੜਾ ਜਿਹਾ ਉਬਾਲ ਲਾਂਗੇ। ਅਸੀਂ ਇੱਕ ਕੰਟੇਨਰ ਦੇ ਵਿੱਚ ਪਾਣੀ ਲੈ ਲਿਆ ਤੇ ਇਹਦੇ ਵਿੱਚ ਅਸੀਂ ਹੁਣ ਥੋੜਾ ਜਿਹਾ ਨਮਕ ਪਾ ਦਾਂਗੇ। ਨਮਕ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰਕੇ ਪਾਣੀ ਨੂੰ ਥੋੜਾ ਜਿਹਾ ਗਰਮ ਕਰ ਲਾਂਗੇ। ਪਾਣੀ ਸਾਡਾ ਗਰਮ ਹੋ ਗਿਆ ਤੇ ਹੁਣ ਜੋ ਅਸੀਂ ਗਾਜਰ ਤੇ ਗੋਭੀ ਕੱਟ ਕੇ ਰੱਖੀ ਆ ਉਹਨੂੰ ਇਹਦੇ ਵਿੱਚ ਐਡ ਕਰ ਦਾਂਗੇ। ਇਹਦੇ ਵਿੱਚ ਅਸੀਂ ਇਹਨੂੰ ਗਾਜਰ ਤੇ ਗੋਭੀ ਨੂੰ ਪਾਉਣ ਤੋਂ ਬਾਅਦ ਸਿਰਫ ਇੱਕ ਉਬਾਲ ਲਿਆਉਣਾ ਹੈ। ਇਹਦੇ ਵਿੱਚ ਜ਼ਿਆਦਾ ਨਹੀਂ ਉਬਾਲਣਾ, ਨਹੀਂ ਤਾਂ ਗਾਜਰ ਤੇ ਗੋਭੀ ਹੈ ਜਿਹੜੀ ਜ਼ਿਆਦਾ ਤੇ ਜਲਦੀ ਪੋਲੇ ਹੋ ਜਾਣਗੇ। ਇਸ ਲਈ ਅਸੀਂ ਇਹਨੂੰ ਜ਼ਿਆਦਾ ਪੋਲਾ ਵੀ ਨਹੀਂ ਕਰਨਾ ਤੇ ਅਸੀਂ ਇਹਦੇ ਵਿੱਚ ਸਿਰਫ ਇੱਕ ਉਬਾਲ ਲਿਆਉਣਾ। ਗੋਭੀ ਤੇ ਗਾਜਰ ਵਿੱਚ ਇੱਕ ਉਬਾਲ ਆ ਗਿਆ ਤੇ ਹੁਣ ਗੈਸ ਨੂੰ ਆਪਾਂ ਬੰਦ ਕਰ ਦੇਣਾ ਤੇ ਇਹਨਾਂ ਨੂੰ ਪਾਣੀ ਵਿੱਚੋਂ ਬਾਹਰ ਕੱਢ ਲੈਣਾ। ਇੱਕ ਕੱਪੜਾ ਵਿਛਾ ਕੇ ਅਸੀਂ ਜੋ ਵੀ ਗਾਜਰ ਤੇ ਗੋਭੀ ਨੂੰ ਉਬਾਲਿਆ ਉਹਨੂੰ ਇਸ ਤਰ੍ਹਾਂ ਅਸੀਂ ਨੀਚੇ ਫੈਲਾ ਦੇਣਾਗਾ ਤੇ ਇਹਨੂੰ ਪੂਰਾ ਇੱਕ ਦਿਨ ਵਾਸਤੇ ਅਸੀਂ ਸੁਕਾਉਣਾ ਹੈ। ਧੁੱਪ ਵਿੱਚ ਸੁਕਾ ਲੈਣਾ ਚੰਗੀ ਤਰ੍ਹਾਂ ਇਹਨੂੰ, ਤੇ ਜਾਂ ਫਿਰ ਤੁਸੀਂ ਇਹਨੂੰ ਪੱਖੇ ਨੀਚੇ ਸੁਕਾ ਸਕਦੇ ਹੋਗੇ। ਇਹਦੇ ਵਿੱਚ ਪਾਣੀ ਹੈ ਜਿਹੜਾ ਬਿਲਕੁਲ ਨਹੀਂ ਰਹਿਣਾ ਚਾਹੀਦਾ, ਨਹੀਂ ਤਾਂ ਫਿਰ ਆਪਣਾ ਅਚਾਰ ਹੈ ਜਿਹੜਾ ਉਹ ਜਲਦੀ ਖਰਾਬ ਹੋ ਜਾਂਦਾ। ਪਾਣੀ ਇਹਦਾ ਬਿਲਕੁਲ ਅਸੀਂ ਸੁਕਾ ਲਾਂਗੇ ਇੱਕ ਦਿਨ ਵਾਸਤੇ ਇਹਨੂੰ ਧੁੱਪ ਵਿੱਚ ਰੱਖ ਕੇ। ਅਸੀਂ ਅਚਾਰ ਦੇ ਵਿੱਚ ਪਾਉਣ ਲਈ ਅਸੀਂ ਦੇਖਦੇ ਕੀ ਕੁਛ ਲਾਵਾਂਗੇ। ਥੋੜਾ ਜਿਹਾ ਗਰਮ ਮਸਾਲਾ, ਥੋੜੀ ਜਿਹੀ ਹਲਦੀ ਤੇ ਇੱਕ ਕੌਲੀ ਗੁੜ, ਲਸਣ ਤੇ ਅਦਰਕ, ਇਹਨਾਂ ਦਾ ਅਸੀਂ ਪੇਸਟ ਬਣਾਵਾਂਗੇ। ਥੋੜਾ ਜਿਹਾ ਕਾਲਾ ਨਮਕ, ਅੰਬਚੂਰ ਪਾਊਡਰ, ਚਾਟ ਮਸਾਲਾ ਤੇ ਇਧਰ ਅਸੀਂ ਇਹਦੇ ਸਰੋਂ ਦਾ ਤੇਲ ਲੈ ਰਹੇ ਹਾਂਗੇ। ਇਹ ਅਚਾਰ ਦੇ ਵਿੱਚ ਪਾਉਣ ਲਈ ਤੁਸੀਂ ਵੀ ਸਰੋਂ ਦਾ ਤੇਲ ਹੀ ਲੈਣਾ। ਇਹਨੂੰ ਘਿਓ ਜਾਂ ਰਿਫਾਈਨਡ 'ਚ ਨਹੀਂ ਬਣਾਉਣਾ ਹੈਗਾ। ਸਰੋਂ ਦੇ ਤੇਲ 'ਚ ਜਿਹੜਾ ਆਪਣਾ ਅਚਾਰ ਹੈ ਵਧੀਆ ਬਣੂਗਾ। ਚਾਟ ਮਸਾਲਾ ਲਿਆ, ਥੋੜਾ ਜਿਹਾ ਸਿਰਕਾ ਲਿਆ, ਅਸੀਂ ਚਿੱਟਾ ਸਿਰਕਾ ਲੈ ਰਹੇ ਹਾਂ। ਚਿੱਟਾ ਨਮਕ ਲਿਆ ਹੈਗਾ, ਲਾਲ ਮਿਰਚ ਪਾਊਡਰ ਲਿਆ ਤੇ ਇਧਰ ਅਸੀਂ ਥੋੜੀ ਜਿਹੀ ਰਾਈ ਲਈ ਆ, ਜੀਰਾ ਲਿਆ, ਸਾਬਤ ਧਨੀਆ ਲਿਆ ਹੈਗਾ, ਮੇਥੇ ਲਏ ਆ, ਲੌਂਗ ਲਏ ਆ ਤੇ ਸੌਂਫ ਲਈ ਹੈ ਤੇ ਥੋੜੀ ਜਿਹੀ ਅਜਵਾਇਣ ਲਈ ਹੈ। ਹੁਣ ਸਭ ਤੋਂ ਪਹਿਲਾਂ ਅਸੀਂ ਸਾਬਤ ਧਨੀਆ ਤੇ ਜੋ ਮੇਥੇ ਤੇ ਸੌਂਫ, ਇਹਨਾਂ ਤਿੰਨਾਂ ਚੀਜ਼ਾਂ ਨੂੰ ਤੇ ਵਿੱਚ ਥੋੜੇ ਜਿਹੇ ਲੌਂਗ ਪਾ ਲਾਂਗੇ। ਇਹਨਾਂ ਚਾਰੇ ਚੀਜ਼ਾਂ ਨੂੰ ਅਸੀਂ ਗ੍ਰਾਈਂਡਰ ਦੇ ਵਿੱਚ ਦਰਦਰਾ ਜਿਹਾ ਪੀਸ ਲੈਣਾਗਾ। ਬਾਕੀ ਚੀਜ਼ਾਂ ਅਸੀਂ ਸਾਬਤ ਹੀ ਪਾ ਰਹੇ ਹਾਂ ਇਹਦੇ ਵਿੱਚ। ਇਹਨਾਂ ਮਸਾਲਿਆਂ ਚੋਂ ਸਿਰਫ ਇਹ ਚਾਰ ਚੀਜ਼ਾਂ ਨੂੰ ਅਸੀਂ ਗ੍ਰਾਈਂਡਰ ਦੇ ਵਿੱਚ ਦਰਦਰਾ ਪੀਸ ਲਾਂਗੇ। ਸਭ ਤੋਂ ਪਹਿਲਾਂ ਅਸੀਂ ਸੌਂਫ ਨੂੰ ਪਾ ਲਿਆ, ਲੌਂਗ ਪਾ ਲਏ ਨੇ, ਮੇਥੇ ਪਾ ਲਏ ਨੇ, ਸਾਬਤ ਧਨੀਆ। ਇਹਨਾਂ ਚੀਜ਼ਾਂ ਨੂੰ ਅਸੀਂ ਦਰਦਰਾ ਕੜਾਈ ਵਿੱਚ ਅਸੀਂ ਤੇਲ ਲੈ ਲਿਆ। ਇਹਦੇ ਲਈ ਅਸੀਂ ਸਰੋਂ ਦਾ ਤੇਲ ਹੀ ਲੈਣਾ ਹੈ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ। ਤੇ ਹੁਣ ਤੇਲ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਅਦਰਕ, ਲਸਣ ਤੇ ਹਰੀ ਮਿਰਚ ਦਾ ਜੋ ਪੇਸਟ ਬਣਾ ਕੇ ਰੱਖਿਆ ਉਹ ਇਹਦੇ ਵਿੱਚ ਐਡ ਕਰਨਾ। ਹਾਂਜੀ, ਹੁਣ ਜੋ ਅਸੀਂ ਗੋਭੀ ਤੇ ਗਾਜਰ ਧੁੱਪ ਵਿੱਚ ਸੁਕਾ ਕੇ ਰੱਖੇ ਹੈਗੇ ਉਹ ਇਹਦੇ ਵਿੱਚ ਐਡ ਕਰ ਦਾਂਗੇ। ਅਸੀਂ ਪੂਰਾ ਇੱਕ ਦਿਨ ਇਹਨੂੰ ਸੁਕਾਇਆ ਹੈਗਾ ਤੇ ਇਹਦੇ ਵਿੱਚ ਪਾਣੀ ਬਿਲਕੁਲ ਵੀ ਨਹੀਂ ਹੈਗਾ ਤੇ ਇਹਦੇ ਵਿੱਚ ਐਡ ਕਰਕੇ ਹੁਣ ਅਸੀਂ ਇਹਨੂੰ ਮਿਕਸ ਕਰਾਂਗੇ। ਗਾਜਰ ਤੇ ਗੋਭੀ ਨੂੰ ਅਸੀਂ 2 ਮਿੰਟ ਪਕਾ ਲਿਆ ਤੇ ਹੁਣ ਅਸੀਂ ਇਹਦੇ ਵਿੱਚ ਸੁੱਕੇ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਅਸੀਂ 1 ਚਮਚ ਅਜਵਾਇਣ ਪਾਵਾਂਗੇ ਇਹਦੇ ਵਿੱਚ ਤੇ 1 ਚਮਚ ਅਸੀਂ ਇਹਦੇ ਵਿੱਚ ਜੀਰਾ ਪਾਵਾਂਗੇ। 1 ਚਮਚ ਜੀਰਾ ਪਾਤਾ ਤੇ 1 ਚਮਚ ਹੀ ਅਸੀਂ ਇਹਦੇ ਵਿੱਚ ਰਾਈ ਪਾਵਾਂਗੇ। 1 ਚਮਚ ਰਾਈ ਦਾ ਪਾ ਦਿੱਤਾ ਤੇ 1 ਚਮਚ ਹੁਣ ਅਸੀਂ ਉਹ ਵਾਲਾ ਮਸਾਲਾ ਪਾਵਾਂਗੇ ਜਿਹੜੇ ਅਸੀਂ ਚਾਰ ਚੀਜ਼ਾਂ ਨੂੰ ਇਕੱਠਿਆਂ ਨੂੰ ਗ੍ਰਾਈਂਡ ਕੀਤਾ ਹੈਗਾ। ਇਹਨੂੰ ਅਸੀਂ ਦਰਦਰਾ ਜਿਹਾ ਪੀਸਿਆ ਹੈਗਾ। ਇਹ ਸਾਰੀ ਚੀਜ਼ਾਂ ਅਸੀਂ ਇਹਦੇ ਵਿੱਚ ਐਡ ਕਰ ਦਿੱਤੀਆਂ ਤੇ ਹੁਣ ਅਸੀਂ ਇਹਨੂੰ ਮਿਕਸ ਕਰ ਲਾਂਗੇ। ਸਭ ਤੋਂ ਪਹਿਲਾਂ ਹੁਣ ਅਸੀਂ ਇਹਦੇ ਵਿੱਚ 1 ਚਮਚ ਲਾਲ ਮਿਰਚ ਪਾਊਡਰ ਪਾਵਾਂਗੇ। ਮਿਰਚ ਤੁਸੀਂ ਆਪਦੇ ਟੇਸਟ ਦੇ ਅਨੁਸਾਰ ਪਾ ਸਕਦੇ ਹੋਗੇ। 1 ਚਮਚ ਚਿੱਟਾ ਨਮਕ ਪਾਵਾਂਗੇ। ਨਮਕ ਅਸੀਂ ਇਹਦੇ ਵਿੱਚ ਪਹਿਲਾਂ ਵੀ ਇਹਨੂੰ ਉਬਾਲਣ ਵੇਲੇ ਵੀ ਪਾਇਆ ਹੋਇਆ, ਇਸ ਲਈ ਅਸੀਂ ਥੋੜਾ ਪਾ ਰਹੇ ਹਾਂਗੇ। ਅੱਧਾ ਚਮਚ ਹਲਦੀ ਪਾਊਡਰ ਪਾਵਾਂਗੇ, ਇਹ ਸਿਰਫ ਅਸੀਂ ਕਲਰ ਦੇਣ ਵਾਸਤੇ ਪਾ ਰਹੇ ਹਾਂ। ਅੱਧਾ ਚਮਚ ਚਾਟ ਮਸਾਲਾ ਪਾਵਾਂਗੇ। ਅੱਧਾ ਚਮਚ ਹੀ ਅੰਬਚੂਰ ਪਾਵਾਂਗੇ।
ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਅਸੀਂ ਇਹਦੇ ਵਿੱਚ ਗੁੜ ਐਡ ਕਰ ਦਾਂਗੇ ਤੇ ਗੁੜ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਨਿੰਬੂ ਦਾ ਰਸ ਪਾ ਰਹੇ ਹਾਂ। ਪਰ ਅਸੀਂ ਤੁਹਾਨੂੰ ਕਿਹਾ ਸੀ ਵੀ ਤੁਸੀਂ ਇਹਦੇ ਵਿੱਚ ਸਿਰਕਾ ਵੀ ਐਡ ਕਰ ਸਕਦੇ ਹੋਗੇ, ਪਰ ਅਸੀਂ ਸੋਚਿਆ ਵੀ ਨਿੰਬੂ ਦਾ ਰਸ ਹੈ ਉਹ ਜ਼ਿਆਦਾ ਹੈਲਦੀ ਹੁੰਦਾ। ਸਾਡੇ ਕੋਲ ਦੋਨੇ ਚੀਜ਼ਾਂ ਸੀਗੀਆਂ, ਇਸ ਲਈ ਅਸੀਂ ਇਹਦੇ ਵਿੱਚ ਨਿੰਬੂ ਦਾ ਰਸ ਪਾਇਆਗਾ। ਪਹਿਲਾਂ ਸੋਚਿਆ ਸੀ ਵੀ ਸਿਰਕਾ ਪਾਵਾਂਗੇ, ਫਿਰ ਅਸੀਂ ਆਪਦਾ ਮਨ ਬਦਲ ਲਿਆ ਵੀ ਇਹਦੇ ਵਿੱਚ ਨਿੰਬੂ ਦਾ ਰਸ ਹੀ ਪਾਵਾਂਗੇ ਤੇ ਨਿੰਬੂ ਦੇ ਰਸ ਨਾਲ ਇਹਦਾ ਟੇਸਟ ਹੈ ਜਿਹੜਾ ਸਿਰਕੇ ਨਾਲੋਂ ਜ਼ਿਆਦਾ ਵਧੀਆ ਹੁੰਦਾ ਗਾ, ਇਸ ਲਈ ਵੀ ਅਸੀਂ ਇਹਦੇ ਵਿੱਚ ਨਿੰਬੂ ਦਾ ਰਸ ਪਾਇਆਗਾ। ਜੇ ਤੁਹਾਡੇ ਕੋਲ ਨਿੰਬੂ ਨਹੀਂ ਹੈਗਾ ਤਾਂ ਤੁਸੀਂ ਸਿਰਕਾ ਵੀ ਪਾ ਸਕਦੇ ਹੋ। ਇਹਦੇ ਨਾਲ ਅਚਾਰ ਹੈ ਜਿਹੜਾ ਇੱਕ ਤਾਂ ਆਪਣਾ ਖੱਟਾ ਤੇ ਮਿੱਠਾ ਬਣਦਾ ਹੈਗਾ, ਦੂਸਰਾ ਇਹ ਜਲਦੀ ਖਰਾਬ ਵੀ ਨਹੀਂ ਹੁੰਦਾ ਗਾ। ਤੇ ਇਹਨੂੰ ਅਸੀਂ ਥੋੜਾ ਜਿਹਾ ਟਾਈਮ ਇਸ ਤਰ੍ਹਾਂ ਹੀ ਪਕਾ ਕੇ, ਜਿੰਨਾ ਟਾਈਮ ਗੁੜ ਆਪਣਾ ਮੈਲਟ ਨਹੀਂ ਹੋ ਜਾਂਦਾ ਉਹਨਾਂ ਟਾਈਮ ਪਕਾ ਲੈਣਾ। ਅਚਾਰ ਸਾਡਾ ਬਣ ਕੇ ਤਿਆਰ ਹੋ ਗਿਆ ਤੇ ਅਸੀਂ ਇਹਨੂੰ ਇਸ ਤਰ੍ਹਾਂ ਦੇ ਬਾਉਲ ਦੇ ਵਿੱਚ ਪਾ ਕੇ ਸਰਵ ਕਰ ਲਿਆ ਗਿਆ। ਤੁਸੀਂ ਵੀ ਇਸ ਤਰੀਕੇ ਨਾਲ ਅਚਾਰ ਬਣਾਓਗੇ ਤਾਂ ਤੁਹਾਡਾ ਅਚਾਰ ਹੈ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਖੱਟਾ ਮਿੱਠਾ ਤੇ ਟੇਸਟੀ ਬਣੂਗਾ। ਇਹ ਅਚਾਰ ਹੈ ਜਿਹੜਾ ਇੰਨਾ ਜ਼ਿਆਦਾ ਸਵਾਦ ਬਣਦਾ ਹੈਗਾ ਵੀ ਤੁਹਾਡਾ ਇਹ ਰੋਟੀ ਤੋਂ ਬਿਨਾਂ ਵੀ ਇਹਨੂੰ ਖਾਣ ਨੂੰ ਜੀ ਕਰੂਗਾ। ਤੁਸੀਂ ਰੋਟੀ ਤੋਂ ਬਿਨਾਂ ਵੀ ਇਹਨੂੰ ਖਾਣਾ ਪਸੰਦ ਕਰੋਗੇ, ਇੰਨਾ ਜ਼ਿਆਦਾ ਵਧੀਆ ਬਣਦਾ ਹੈਗਾ। ਸਾਡੇ ਘਰ ਵਿੱਚ ਇਹ ਅਚਾਰ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਤੇ ਇਸ ਲਈ ਅਸੀਂ ਜਦੋਂ ਵੀ ਗੋਭੀ ਜਾਂ ਗਾਜਰ ਦਾ ਸੀਜ਼ਨ ਆਉਂਦਾ ਤਾਂ ਅਸੀਂ ਇਹ ਅਚਾਰ ਜ਼ਰੂਰ ਬਣਾਉਂਦੇ ਆ। ਤਾਂ ਅਸੀਂ ਸੋਚਿਆ ਵੀ ਤੁਹਾਡੇ ਲਈ ਵੀ ਇਹ ਰੈਸਪੀ ਲੈ ਕੇ ਆਈਏ ਤੇ ਉਮੀਦ ਹੈ ਤੁਹਾਨੂੰ ਪਸੰਦ ਆਊਗੀ ਤੇ ਤੁਸੀਂ ਵੀ ਇਹਨੂੰ ਬਣਾ ਕੇ ਜ਼ਰੂਰ ਦੇਖਿਓ। ਜੇਕਰ ਤੁਹਾਨੂੰ ਵਧੀਆ ਲੱਗਿਆ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਰੈਸਪੀ ਕਿਵੇਂ ਦੀ ਲੱਗੀ। ਤੇ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਤੇ ਨਵੇਂ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਨੀਚੇ ਰੈੱਡ ਕਲਰ ਦੇ ਬਟਨ ਉੱਪਰ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।